ਸ੍ਰੀ ਅਕਾਲ ਦੋਸਤੋ, ਸਾਡੇ YouTube ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। PSSB ਬੋਰਡ ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਕਿ ਸਨ 2021 ਦੇ ਵਿੱਚ ਇਸ਼ਤਿਹਾਰ ਨੰਬਰ 17, 18, 19 ਦੇ ਅਕੋਰਡਿੰਗ ਜਿਹੜੇ ਇਹਨਾਂ ਨੇ ਕਲਰਕ ਦੀਆਂ ਵੈਕੈਂਸੀਜ਼ ਆਊਟ ਕੀਤੀਆਂ ਸੀ, ਉਹਨਾਂ ਦਾ ਨਵੰਬਰ ਦਸੰਬਰ ਦੇ ਵਿੱਚ ਇਹਨਾਂ ਨੇ ਇੱਕ ਰਿਟਨ ਐਗਜ਼ਾਮ ਲਿਆ ਸੀ। ਰਿਟਨ ਐਗਜ਼ਾਮ ਦਾ ਉਹਨਾਂ ਨੇ ਰਿਜ਼ਲਟ ਵੀ ਬਾਅਦ 'ਚ ਜਿਹੜਾ ਅਪਲੋਡ ਕੀਤਾ ਸੀ, ਮੈਨੂੰ ਲੱਗਦਾ ਮੰਥ ਜਾਂ 2 ਮੰਥ ਮਹੀਨੇ ਪਹਿਲਾਂ ਉਹਨਾਂ ਨੇ ਜਿਹੜਾ ਇਸ ਦਾ ਰਿਜ਼ਲਟ ਸੀ ਆਊਟ ਕਰਤਾ ਸੀ। ਅਤੇ ਹੁਣ ਇਹਨਾਂ ਨੇ ਉਸ ਰਿਜ਼ਲਟ ਦੇ ਬਿਹਾਫ ਦੇ ਉੱਪਰ ਕੈਂਡੀਡੇਟਾਂ ਦਾ ਟਾਈਪਿੰਗ ਟੈਸਟ ਲੈਣਾ, ਉਹ ਕਿੰਨੇ ਨੰਬਰ ਵਾਲੇ ਨੂੰ ਬੁਲਾਉਣਾ, ਇਹਦੇ ਬਾਰੇ ਜਿਹੜੀ ਡਿਟੇਲ ਸੂਚਨਾ ਉਹ ਬਾਅਦ 'ਚ ਇਹ ਅਪਲੋਡ ਕਰਨਗੇ। ਸੋ 22/7/2022 ਤੋਂ ਜਿਹੜੀ ਟਾਈਪਿੰਗ ਟੈਸਟ ਆ ਉਹ ਸ਼ੁਰੂ ਨੇ। ਲਗਭਗ ਅਪਰੋਕਸੀਮੇਟਲੀ 50 ਤੋਂ 60 ਮਾਰਕਸ ਵਾਲੇ ਨੇ ਜਿਹੜੇ ਲਗਭਗ ਉਹ ਬੁਲਾ ਲਏ ਜਾਣਗੇ। ਉਹਨਾਂ ਨੇ ਮੈਂਸ਼ਨ ਵੀ ਕੀਤਾ ਤੇ ਵੀ ਜਿੰਨੇ ਵੈਕੈਂਸੀਜ਼ ਨੇ ਉਹ ਉਸ ਤੋਂ 10 ਗੁਣਾ ਅਸੀਂ ਜਿਹੜੇ ਟਾਈਪਿੰਗ ਟੈਸਟ ਲਈ ਜਿਹੜੇ ਕੈਂਡੀਡੇਟ ਨੇ ਉਹ ਬੁਲਾਵਾਂਗੇ। ਸੋ ਜਿਹੜੇ ਟਾਈਪਿੰਗ ਕਰ ਰਹੇ ਨੇ, ਟਾਈਪਿੰਗ ਦੀ ਤਿਆਰੀ ਹੋਰ ਵਧੀਆ ਤਰੀਕੇ ਨਾਲ ਖਿੱਚ ਲਓ, ਕਿਉਂਕਿ 22 ਤਰੀਕ ਤੋਂ ਜਿਹੜੇ ਟੈਸਟ ਨੇ ਉਹ ਸ਼ੁਰੂ ਨੇ। ਬਾਕੀ ਕਿਹੜੇ ਕੈਂਡੀਡੇਟਸ ਨੂੰ ਇਹਨਾਂ ਨੇ ਟਾਈਪਿੰਗ ਲਈ ਬੁਲਾਉਣਾ, ਉਹਦੀ ਡਿਟੇਲ ਸੂਚਨਾ ਜਲਦ ਹੀ ਇਹਨਾਂ ਨੇ ਆਪਣੀ ਵੈਬਸਾਈਟ 'ਤੇ ਜਿਹੜਾ ਉਹ ਅਪਲੋਡ ਕਰ ਦੇਣੀ ਆ। ਸੋ ਆਈ ਹੋਪ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਨੈਕਸਟ ਵੀਡੀਓ 'ਚ ਮਿਲਾਂਗਾ ਮੈਂ ਤੁਹਾਨੂੰ ਇੱਕ ਨਵਾਂ ਕੰਟੈਂਟ ਲੈ ਕੇ, ਨੋਟੀਫਿਕੇਸ਼ਨ ਲੈ ਕੇ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਰੱਬ ਰਾਖਾ।